ਸਤਿ ਸ਼੍ਰੀ ਅਕਾਲ ਜੀ, ਵੈਲਕਮ ਕਰਦੇ ਹਾਂ ਤੁਹਾਡਾ ਇਸ ਵੀਡੀਓ ਦੇ ਵਿੱਚ। ਗੱਲ ਕਰਾਂਗੇ ਸੋਸ਼ਲ ਮੀਡੀਆ ਸਟਾਰ ਸੁਖਰਤੀਆ ਅਤੇ ਉਸਦੀ ਐਕਸ ਗਰਲਫ੍ਰੈਂਡ ਮਨਜੀਤ ਕੌਰ ਦੇ ਬਾਰੇ। ਮਨਜੀਤ ਕੌਰ ਇੰਸਟਾਗ੍ਰਾਮ 'ਤੇ ਲਾਈਵ ਹੋਈ ਅਤੇ ਸੁਖਰਤੀਆ ਦੇ ਬਾਰੇ ਕਈ ਵੱਡੇ ਰਾਜ ਖੁੱਲ੍ਹੇ। ਤੁਹਾਨੂੰ ਦਿਖਾਉਂਦੇ ਹਾਂ ਵੀਡੀਓ ਦਾ ਦੂਜਾ ਪਾਰਟ। ਪਹਿਲਾ ਪਾਰਟ ਇਸ ਚੈਨਲ 'ਤੇ ਅਪਲੋਡ ਹੈ, ਤੁਸੀਂ ਦੇਖ ਸਕਦੇ ਹੋ। ਚੈਨਲ 'ਤੇ ਜਾ ਕੇ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਹੈ। ਚੈਨਲ ਨੂੰ ਸਬਸਕ੍ਰਾਈਬ ਕਰ ਲਓ ਸੋਸ਼ਲ ਮੀਡੀਆ ਦੀ ਹਰ ਇੱਕ ਖਬਰ ਦੇ ਨਾਲ ਅਪ ਟੂ ਡੇਟ ਰਹਿਣ ਦੇ ਲਈ। ਵੇਖੋ ਪੂਰਾ ਵੀਡੀਓ। ਜਾਂ ਤਾਂ ਵੀਡੀਓ ਡਿਲੀਟ ਕਰਵਾ ਦੇ ਬੰਦਿਆਂ ਵਾਂਗੂ, ਜੇ ਤੂੰ ਨਹੀਂ ਕਰਵਾ ਰਿਹਾ ਨਾਲੇ ਤੇਰੇ ਤਾਂ ਪਰਚਾ ਕਰਵਾਉਣ, ਨਾਲੇ ਕਰਵਾਉਣ ਤੇਰੇ ਘਰਦਿਆਂ ਦੇ, ਅਤੇ ਨਾਲੇ ਆ ਤੂੰ ਜਿਹਨੂੰ ਕਿਹਾ ਵਾ ਕਿ ਆਈ ਡੀ ਬਣਾ ਕੇ ਇੱਦਾਂ ਕਰ ਉੱਦਾਂ ਕਰ, ਦੇਖਦੇ ਹਾਂ ਤੇਰਾ ਕਿਹੜਾ ਭਰਾ ਆ। ਜਦੋਂ ਬੁਲਾਉਣਗੇ ਨਾ ਪੁਲਿਸ ਵਾਲੇ, ਜਦੋਂ ਕੰਪਲੇਂਟਾਂ ਪੈਣਗੀਆਂ ਫਿਰ ਪਤਾ ਲੱਗੂਗਾ ਤੁਹਾਨੂੰ। ਭੈਣ ਚੋਂ ਤਾਂ ਤੂੰ ਉਹਦੇ ਤੋਂ ਜਿਹੜਾ ਤੇਰੇ 'ਤੇ ਪਹਿਲਾਂ ਰੇਪ ਕੇਸ ਦਾ ਪਰਚਾ ਪਿਆ ਸੀਗਾ, ਉਹਨੂੰ ਵਿਆਹ ਦਾ ਹੀ ਕਿਹਾ ਸੀ ਨਾ ਕਿ ਤੂੰ ਪਰਚਾ ਕਲੀਅਰ ਕਰ, ਮੈਂ ਤੇਰੇ ਨਾਲ ਫਿਰ ਵਿਆਹ ਕਰਾਊਂਗਾ। ਕਰਾ ਲਿਆ ਉਹਦੇ ਨਾਲ ਵਿਆਹ, ਉਹ ਤਾਂ ਕੁੜੀ ਫਿਰ ਤੂੰ ਤਾਂ ਉਹਨੂੰ ਆਈ ਸੀਗੀ ਤੇਰੇ ਘਰ, ਹੈ ਨਾ, ਤੇਰੇ 'ਤੇ ਇੱਕ ਪਰੂਫ ਲੈਣ, ਤੇਰੀ ਮਾਂ ਨੇ ਕੁੱਟੀ ਆਹ, ਤੇਰੇ ਮਾਮੇ ਦੇ ਸ਼ਲਾਰੂ ਮੁੰਡੇ ਨੇ ਕੁੱਟੀ ਆ, ਇੱਕ ਤੂੰ ਕੁੱਟੀ ਆ। ਭੈਣ ਚੋਦਾ ਹੁਣ ਮੇਰੀ ਗੱਲ ਸੁਣ ਲਾ, ਜੇ ਤਾਂ ਬੰਦਿਆਂ ਵਾਂਗੂ ਸੁਧਰਦਾ ਵਾਂ ਤਾਂ ਸੁਧਰ ਜਾ, ਤੇਰੇ ਘਰ ਮੈਂ ਇਕੱਲੀ ਆਊਂਗੀ, ਤੂੰ ਮੈਨੂੰ ਕੁੱਟ ਕੇ ਦਿਖਾਈ, ਠੀਕ ਆ, ਨਾਲੇ ਤੇਰੇ ਘਰ ਸ਼ਰਿਆਮ ਬੈਠੂੰਗੀ ਹੁਣ ਆ ਕੇ। ਕੁੜੀ ਦਾ ਤੂੰ ਕੁੱਟ ਕੁੱਟ ਕੇ ਕਿੰਨਾ ਬੁਰਾ ਹਾਲ ਬਣਾਤਾ ਸੀਗਾ, ਯਾਦ ਆ ਤੈਨੂੰ, ਹੈ ਨਾ, ਤੇਰੀ ਭੈਣ 'ਤੇ ਹੱਥ ਨਹੀਂ ਲੱਗੇ ਨਾ, ਤੇਰਾ ਚੀਜ਼ਾਂ ਤੈਨੂੰ ਸਾਊ ਮਿਲ ਗਿਆ ਆ, ਤੂੰ ਤਾਂ ਚੰਬਲਦਾ ਆ। ਤੁਸੀਂ ਆਪਦੀਆਂ ਭੈਣਾਂ ਨੂੰ ਸਿਖਾਉਣਾ ਨਾ ਕਿ ਆਪਦੇ ਘਰ ਵਾਲੇ ਨਾਲ ਲੜਿਆ ਕਰ। ਮੈਂ ਤਾਂ ਸਾਰੇ ਇੰਸਟਾਗ੍ਰਾਮ ਵਾਲੇ ਅੱਜ ਸੁਣ ਲਓ, ਇਹਦਾ ਜਿਹੜਾ ਜੀਜਾ ਹੈ ਨਾ ਬਾਹਰ ਆ, ਵਧੀਆ ਸੈਟਲ ਆ, ਸਹੁਰਾ ਹੈ ਨਹੀਂ ਇਹਦਾ, ਇਹਦੀ ਭੈਣ ਦਾ, ਇਕੱਲੀ ਸੱਸ ਆ ਅਤੇ ਨਾਨਾ ਨੇ। ਇਹ ਆਪਦੀ ਭੈਣ ਨੂੰ ਸਿਖਾਉਂਦਾ ਆ ਕਿ ਤੂੰ ਆਪਦੇ ਘਰ ਵਾਲੇ ਨਾਲ ਲੜਿਆ ਕਰ। ਯਾਰ ਮੀਨਸ ਹੁਣ ਉਸ ਕੁੜੀ ਦਾ ਵਿਆਹ ਹੋਇਆ, ਇਹਦੀ ਭੈਣ ਦਾ ਸੁੱਖ ਰੱਤੀ ਇਹਦੀ ਦਾ ਦੀਪ, ਇਹਨੂੰ ਜਦੋਂ ਵੀ ਆਉਂਦਾ ਉਲਟਾ ਸਿਖਾਉਂਦਾ ਆ ਕਿ ਤੂੰ ਆਪਦੇ ਘਰ ਵਾਲੇ ਨਾਲ ਲੜਿਆ ਕਰ। ਇਹਨਾਂ ਜਿਹੜਾ ਜੀਜਾ ਨਾ ਇੰਨਾ ਕੁ ਭੋਲਾ, ਇੰਨਾ ਕੁ ਸ਼ਰੀਫ ਬੰਦਾ, ਇਹਨਾਂ ਨੂੰ ਟੱਕਰਿਆ ਨਾ ਕਿ ਸਾਰੇ ਤੁਹਾਨੂੰ ਨਾ ਉਹਦੇ ਪੈਰ ਧੋ ਕੇ ਪੀਣੇ ਚਾਹੀਦੇ ਆ, ਠੀਕ ਆ। ਤੂੰ ਭੈਣ ਚੋਂ ਤਾਂ ਤੂੰ ਆਪਦੀ ਭੈਣ ਦਾ ਕਰ, ਤੂੰ ਆਪਦਾ ਤਾਂ ਤੂੰ ਕਰਦਾ ਹੀ ਆ ਆਪਦੀ ਭੈਣ ਦਾ, ਤੂੰ ਇਹਦੀ ਆਪਦੀ ਭੈਣ ਨੂੰ ਇਹ ਗੱਲ ਸਿਖਾਉਂਦਾ ਆ ਕਿ ਤੂੰ ਆਪਦੇ ਬੰਦੇ ਨਾਲ ਲੜਿਆ ਕਰ, ਕਿ ਜਿਹੜਾ ਬਾਹਰੋਂ ਕਮਾਉਂਦਾ ਜਿੰਨੇ ਵੀ ਕਮਾਉਂਦਾ, ਕਿ ਸਾਰਾ ਤੇਰੇ ਹੱਥ 'ਤੇ ਰੱਖਿਆ ਕਰੇ, ਕਿ ਹਾਂ ਉਹ ਆਪਦੀ ਉਹਦੀ ਭੈਣ ਆਪਦੇ ਬੰਦੇ ਨਾਲ ਲੜੇ, ਅਤੇ ਜਿਹੜੀ ਇਹਦੀ ਭੈਣ ਨੂੰ ਪੈਸੇ ਆਏ ਕਰਨਗੇ। ਕੌਣ ਭਰਾਵਾ? ਮੈਂ ਕਿਸੇ ਨੂੰ ਐਡ ਨਹੀਂ ਕਰਨਾ, ਜਿਹਦੇ 'ਚ ਦਮ ਆ ਨਾ ਸਾਹਮਣੇ ਗੱਲ ਕਰੇ ਭਰਾਵਾ। ਜੇ ਤੂੰ ਵਿਊਜ਼ ਲੈਣੇ ਆ ਨਾ, ਠੀਕ ਆ, ਮੇਰੀ ਆਈ ਡੀ, ਮੈਂ ਤੈਨੂੰ ਆਪਦੀ ਆਈ ਡੀ 'ਤੇ ਪਾਸਵਰਡ ਦੇ ਦਿੰਦੀ ਹਾਂ, ਠੀਕ ਆ, ਮੇਰੀ ਆਈ ਡੀ 'ਚ ਲਾ ਲਓ, ਬਾਹਲੀ ਗੱਲ ਆ ਤਾਂ ਤੈਨੂੰ ਬਾਹਲਾ ਜੇ ਵਿਊਜ਼ ਦਾ ਚੱਕਰ ਆ ਆਪਦੀ। ਹਾਂ ਆਪਾਂ ਗੱਲ ਕਰ ਰਹੇ ਸੀਗੇ, ਅਤੇ ਆਪਦੀ ਭੈਣ ਨੂੰ ਸਿਖਾਉਂਦਾ ਆ ਕਿ ਆਪਦੇ ਘਰ ਵਾਲੇ ਤੋਂ ਸਾਰੇ ਪੈਸੇ ਲਿਆ ਕਰ, ਉਹਦੇ ਨਾਲ ਲੜਿਆ ਕਰ। ਜੇ ਉਹ ਇਹਦੀ ਭੈਣ ਦਾ ਘਰ ਵਾਲਾ ਨਹੀਂ ਸੁਣਦਾ ਤਾਂ ਚੱਕ ਕੇ ਇਹਦੀ ਭੈਣ ਇਹਨੂੰ ਫੋਨ ਕਰਦੀ ਆ ਸੁੱਖ ਰੱਤੀਆ ਜੀ ਨੂੰ, ਅਤੇ ਜਾ ਕੇ ਆਪਦੀ ਭੈਣ ਨੂੰ ਗੁੱਥਾ ਚੱਕ ਕੇ ਲਿਆਉਂਦਾ ਆ, ਹੈ ਨਾ, ਦਸ ਦਸ ਪੰਦਰਾਂ ਪੰਦਰਾਂ ਦਿਨ ਘਰੇ ਬਿਠਾਉਂਦਾ ਵਾ। ਭੈਣ ਚੋਦਾ ਮੈਨੂੰ ਲੱਗਦਾ ਤੁਸੀਂ ਸਾਰੇ ਪੈਸੇ ਖਾਣੇ ਗਿੱਜੇ ਹੋਏ ਆ, ਹੈ ਨਾ, ਤੇ ਕਿਉਂ ਆਪਦੇ ਘਰ ਦੇ ਮੇਰੇ ਤੋਂ ਪੜਦੇ ਖਲਵਾਨਾ ਵਾ, ਕੀ ਕੁਛ ਕਰਾਏਗਾ ਤੂੰ, ਉਧਰ ਜਾ ਬਾਜ ਆ ਜੇ, ਹਿਸਾਬ ਲਾ ਲਿਆ ਪੁੱਤ, ਤੂੰ ਐ ਸੋਚਦਾ ਵਾ ਤੂੰ, ਤੈਨੂੰ ਹੋਰੀਆਂ ਕੁੜੀਆਂ ਟੱਕਰੀਆਂ ਆ, ਤੂੰ ਉਹਨਾਂ ਨੂੰ ਖਾ ਲਿਆ, ਉਹਨਾਂ ਨੂੰ ਯੂਜ਼ ਕਰ ਲਿਆ, ਛੱਡਤਾ ਭੈਣ ਕਹਿ ਕੇ, ਅਤੇ ਕੁੜੀਆਂ ਵਿਚਾਰੀਆਂ ਪਿੱਛੇ ਹਟ ਜਾਂਦੀਆਂ। ਮੈਂ ਉਹਨਾਂ 'ਚ ਨਹੀਂ ਹੈਗੀ, ਜਾਂ ਮਰੂੰਗੀ ਜਾਂ ਮਾਰੂੰਗੀ, ਦੋਨਾਂ 'ਚ ਇੱਕ ਕੰਮ ਕਰੂੰ, ਮੈਨੂੰ ਕਿਸੇ ਦੀ ਪਰਵਾਹ ਨਹੀਂ ਹੈਗੀ, ਠੀਕ ਆ ਨਾ, ਮੈਨੂੰ ਮੇਰੇ ਇੰਨੇ ਘਰਦਿਆਂ ਦੀ ਵੀ ਹੈਗੀ, ਮੈਂ ਤਾਂ ਆਪਦੇ ਘਰਦਿਆਂ ਤੋਂ ਵੀ ਬੇਦਖਲ ਕਰਵਾਤਾ, ਮੈਨੂੰ ਪਤਾ ਤੂੰ ਅੱਜ ਨਹੀਂ ਤਾਂ ਕੱਲ੍ਹ ਨੂੰ ਤੂੰ ਮੇਰੇ ਹੱਥੋਂ ਮਰੇਗਾ ਜ਼ਰੂਰ, ਠੀਕ ਆ।
ਭੈਣ ਚੋਂ ਤਾਂ ਬਾਜ ਆ ਗਿਆ, ਜਿਹੜੀ ਤੂੰ ਗੱਲ ਕਰਨੀ ਆ ਨਾ ਸਾਲਿਆ ਗੱਲਿਆ ਮੇਰੇ ਨਾਲ ਕਰ, ਮੇਰੀਆਂ ਨਾਲ ਦੀਆਂ ਤੇ ਨਾ ਕਰ, ਠੀਕ ਆ, ਜਿਹੜਾ ਤੂੰ ਮੇਰੀਆਂ ਨਾਲ ਦੀਆਂ ਵੀਡੀਓਸ ਪਾ ਰਿਹਾ ਵਾ, ਕੱਲ੍ਹ ਸ਼ਾਮ ਤੱਕ ਤੇਰੇ ਕੋਲ ਸੁੱਖ ਰੱਖਿਆ ਟਾਈਮ ਆ ਵੀਰੇ, ਥੋੜ੍ਹਾ ਜਿਹਾ ਹੌਲੀ ਬੋਲੋ ਗਾਲਾ ਪਲੀਜ਼, ਮੇਰਾ ਇੱਧਰ ਥੋੜ੍ਹਾ ਚੱਲ ਰਿਹਾ ਹੈ ਨਾ, ਕੱਲ੍ਹ ਤੱਕ ਦਾ ਟਾਈਮ ਦੇ ਰਹੀ ਹਾਂ, ਜਾਂ ਤਾਂ ਪੇਜ ਤੋਂ ਵੀਡੀਓ ਡਿਲੀਟ ਕਰਵਾ ਦੇ, ਜੇ ਤਾਂ ਕਰਵਾ ਰਿਹਾ ਤਾਂ ਠੀਕ ਆ, ਕੱਲ੍ਹ ਨੂੰ ਇਸੀ ਟਾਈਮ ਮੈਂ ਖੁਦ ਲਾਈਵ ਹੋ ਕੇ ਤੇਰੀ ਭੈਣ ਦੀ ਆਈ ਡੀ ਖੁਦ ਮੈਂ ਬਣਾਊਂਗੀ, ਸ਼ਰੇਆਮ ਲਾਈਵ ਹੋਊਂਗੀ, ਜਿਹੜਾ ਤੂੰ ਕੁਛ ਸਾਡੀ ਵੀਡੀਓਸ 'ਤੇ ਲਿਖਵਾਇਆ ਹੋਇਆ ਉਹੀ ਤੇਰੀ ਭੈਣ ਦੀਆਂ ਵੀਡੀਓ 'ਤੇ ਜਾਊਗਾ, ਸਮਝ ਆਈ ਆ, ਜਿਹੜਾ ਉਹ ਕਹਿੰਦਾ ਸੀ ਨਾ ਮੇਰੇ ਸੁੱਖ ਭਰਾ ਨੂੰ ਬਦਨਾਮ ਕਰ ਰਹੀ ਹਾਂ, ਭੈਣ ਚੋਦੇ ਤੁਸੀਂ ਨਹੀਂ, ਤੁਸੀਂ ਫੋਨ ਦਿੱਤਾ ਸਾਲੇ ਮੰਗਵੇ ਫੋਨ 'ਚ ਤਾਂ ਉਹ ਵੀਡੀਓਸ ਬਣਾ ਰਿਹਾ, ਭਰਾ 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 ਦੀਆਂ ਹਰਕਤਾਂ ਪਤਾ ਤੁਹਾਨੂੰ ਵੀ ਕੀ ਕੁਛ ਕਰਦਾ ਭਰਾ, ਕੋਂਟਰੈਕਟ ਚੱਲ ਰਿਹਾ ਇਹਦਾ ਇੱਕ ਡੇਲੀ ਵੀਡੀਓ ਪਾਉਣ ਦਾ ਹੈ ਨਾ, ਜਿਹੜੇ ਤੂੰ ਅਤੇ ਤੇਰੀ ਮਾਂ ਨੇ ਲੱਛਣ ਫੜੇ ਆ ਨਾ ਉਹ ਸਾਡੇ ਘਰਦਿਆਂ ਨੇ ਨਹੀਂ ਫੜੇ, ਬਾਕੀ ਜੇ ਦੇਖ ਲਓ ਇੰਸਟਾਗ੍ਰਾਮ ਵਾਲਿਓ ਹੈ ਨਾ, ਤੁਸੀਂ ਵੀ ਅਗਰ ਜੇ ਮੈਂ ਝੂਠ ਬੋਲਣਾ ਹੁੰਦਾ ਆਪਾਂ ਬੋਲ ਦਿੰਦੇ, ਤੁਸੀਂ ਨਾ ਸਾਲਿਓ ਭੈਣ ਚੋਦਾਂ ਨੇ ਨਾ ਕੰਮ ਫੜਿਆ, ਤੂੰ ਤੇਰੀ ਮਾਂ ਨੇ ਤੇਰਾ ਪਿਓ ਤਾਂ ਸੱਚੀ ਯਾਰ ਇੱਕ ਰੱਬ ਦਾ ਬੰਦਾ ਆ, ਤੇਰਾ ਇੱਕ ਪਿਓ ਰੱਬ ਦਾ ਬੰਦਾ ਹੋ ਗਿਆ, ਇੱਕ ਤੇਰੀ ਭੈਣ ਦਾ ਘਰ ਵਾਲਾ ਹੈ ਨਾ, ਤੁਹਾਡੇ ਘਰ ਦੇ ਵਿੱਚ ਆਹ ਦੋ ਜੀ ਸਹੀ, ਬਾਕੀ ਸਾਰਾ ਟੱਬਰ ਲੁੱਚਿਆਂ ਦਾ ਆ, ਸਾਰਾ ਦਾ ਸਾਰਾ, ਵਾਰ ਵਾਰ ਲਾਸਟ ਵਾਰ ਕਹਿ ਰਹੀ ਹਾਂ ਸੁੱਖ ਰੱਤੀਆ, ਖਾਸ ਕਰ ਜਾਂ ਤਾਂ ਬੰਦਿਆਂ ਵਾਂਗੂ ਵੀਡੀਓ ਡਿਲੀਟ ਕਰਾ ਦੇ, ਜੇ ਨਹੀਂ ਕਰਾ ਰਿਹਾ ਹੁਣ ਵੀਡੀਓਸ ਮੈਂ ਪਾ ਲਈ ਸ਼ਰੇਆਮ, ਨਾਲੇ ਹਰ ਇੱਕ ਪੇਜ ਵਾਲਿਆਂ ਤੋਂ ਪਵਾਉਂਗੀ, ਸਮਝ ਆਈ ਆ।